ਦੋਸਤੋ, ਪਹਿਲਾਂ ਤਾਂ ਮੈਂ ਸਾਡੇ ਸਾਰਿਆਂ ਵੱਲੋਂ 7 MLAs ਵੱਲੋਂ ਔਰ ਜਿੰਨੇ ਵੀ ਬਠਿੰਡਾ ਆਮ ਆਦਮੀ ਪਾਰਟੀ ਕਨਵੈਨਸ਼ਨ ਦੇ ਪ੍ਰਬੰਧਕ ਸਨ ਉਹਨਾਂ ਨੂੰ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਇੰਨੀ ਵੱਡੀ ਤਾਦਾਦ ਦੇ ਵਿੱਚ ਉੱਥੇ ਪਹੁੰਚੇ। ਆਪਾਂ ਜਿਹੜੇ ਉੱਥੇ ਸਾਰੇ ਇਕੱਠੇ ਹੋਏ ਹਾਂ, ਆਪਾਂ ਆਮ ਆਦਮੀ ਪਾਰਟੀ ਦੇ ਬਿਲਕੁਲ ਖਿਲਾਫ਼ ਨਹੀਂ, ਆਪਾਂ ਪੰਜਾਬ ਵਾਸਤੇ ਖੜ੍ਹੇ ਹੋਏ ਹਾਂ ਕਿ ਪੰਜਾਬ ਦੇ ਜਿਹੜੇ ਹੱਕ ਆ ਉਹਨਾਂ ਦੀ ਸਹੀ ਤਰੀਕੇ ਨਾਲ ਰਾਖੀ ਹੋ ਸਕੇ ਔਰ ਸਾਨੂੰ ਆਪਣੇ ਫੈਸਲੇ ਲੈਣ ਦਾ ਆਪ ਸਾਨੂੰ ਹੱਕ ਮਿਲੇ। ਸਿਰਫ ਇਹਦੇ ਵਾਸਤੇ ਆਪਾਂ ਖੜ੍ਹੇ ਹੋਏ ਹਾਂ, ਜੋ ਇਹਦੇ ਵਾਸਤੇ ਮੈਂ ਤਹਿ ਦਿਲੋਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ। ਪਰ ਇਹਦੇ ਨਾਲ ਨਾਲ ਮੈਂ ਇੱਕ ਅਪੀਲ ਕਰਨੀ ਚਾਹੁੰਦਾ। ਮੈਂ ਵੇਖ ਰਿਹਾ ਹਾਂ ਪਿਛਲੇ 2 ਦਿਨ ਤੋਂ ਸਾਡੇ ਕੁਝ ਸਾਥੀ ਜਿਹੜੇ ਆ ਵਾਲੰਟੀਅਰ ਸਾਥੀ, ਉਹ ਕੁਝ MLAs ਔਰ ਮੈਂਬਰ ਪਾਰਲੀਮੈਂਟ ਜਿਹੜੇ ਹਾਲੀ ਸਾਡੇ ਨਾਲ ਨਹੀਂ ਆਏ, ਉਹਨਾਂ ਦੇ ਖਿਲਾਫ਼, ਉਹਨਾਂ ਦੀ ਸ਼ਾਨ ਦੇ ਖਿਲਾਫ਼ ਪੋਸਟਾਂ ਪਾ ਰਹੇ ਆ। ਔਰ ਮੈਂ ਇੱਕ ਦੋ ਥਾਂ 'ਤੇ ਵੀ ਵੇਖਿਆ ਵੀ ਸਾਡੀ ਜਿਹੜੀ ਛੋਟੀ ਭੈਣ ਆ MLA ਸਰਬਜੀਤ ਕੌਰ ਮਾਣੂਕੇ, ਉਹਨਾਂ ਦੀ ਫੋਟੋ ਦਾ ਨਿਰਾਦਰ ਵੀ ਕੀਤਾ ਵਾ। ਔਰ ਇਸੇ ਤਰ੍ਹਾਂ ਥੋੜ੍ਹੀ ਜਿਹੀ ਗਲਤ ਸ਼ਬਦਾਵਲੀ ਵੀ ਸਾਡੇ ਬਾਕੀ MLAs ਦੇ ਖਿਲਾਫ਼ ਵਰਤੀ ਜਾ ਰਹੀ ਹੈ। ਸੋ ਜਿਹੜੀ ਮੈਂ ਅਪੀਲ ਕਰਨ ਲੱਗਾ ਸਾਡੇ ਸਾਰੇ ਸੱਤਾਂ ਵੱਲੋਂ ਆ, ਸੁਖਪਾਲ ਸਿੰਘ ਖਹਿਰਾ ਵੱਲੋਂ, ਨਾਜ਼ਰ ਸਿੰਘ ਮਾਨਸਈਆ, ਮਾਸਟਰ ਬਲਦੇਵ ਸਿੰਘ, ਬਿਰਮਲ ਸਿੰਘ, ਜੱਗਾ ਹਿੱਸੋਵਾਲ, ਜਗਦੇਵ ਸਿੰਘ ਕਮਾਲੂ, ਸਾਡੇ ਸਾਰਿਆਂ ਵੱਲੋਂ ਆ। ਸਾਡਾ ਕਹਿਣਾ ਵਾ ਕਿ ਕੋਈ ਸਾਡੇ ਨਾਲ ਨਹੀਂ ਆਇਆ, ਮਤਭੇਦ ਹੋ ਸਕਦੇ, ਕੋਈ ਗੱਲ ਨਹੀਂ। ਮੇਰਾ ਖਿਆਲ ਜੇ ਪੰਜਾਬ ਵਾਸਤੇ ਅਸੀਂ ਖੜ੍ਹੇ ਹਾਂ ਤਾਂ ਸਾਰੇ ਹੀ ਹੌਲੀ ਹੌਲੀ ਆ ਜਾਣਗੇ, ਲੇਕਿਨ ਆਪਾਂ ਕਿਸੇ ਦੇ ਸ਼ਾਨ ਦੇ ਖਿਲਾਫ਼ ਗੱਲ ਨਹੀਂ ਕਰਨੀ। ਇਹ ਸਾਰੇ ਸਤਿਕਾਰਯੋਗ ਚੁਣੇ ਹੋਏ MLA ਨੇ, ਲੋਕਾਂ ਨੇ ਇਹਨਾਂ ਨੂੰ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਸਾਡੇ ਸਾਥੀ ਆ ਔਰ ਸਾਥੀ ਜਿਹੜਾ ਵਾ ਸਾਥੀ ਰਹਿਣਗੇ। ਸੋ ਉਹਨਾਂ ਦੀ ਸ਼ਾਨ ਦੇ ਖਿਲਾਫ਼ ਆਪਾਂ ਬਿਲਕੁਲ ਗੱਲ ਨਹੀਂ ਕਰਨੀ। ਹਾਂ, ਮਤਭੇਦ ਜ਼ਰੂਰ ਹੋ ਸਕਦੇ ਆ, ਕੋਈ ਹਿੰਸਕ ਕਾਰਵਾਈ ਨਹੀਂ ਕਰਨੀ। ਔਰ ਜਿਹੜੀਆਂ ਕਾਰਵਾਈਆਂ ਕੀਤੀਆਂ ਵਾ, ਇਹ ਸਾਰੇ ਜਿਹੜੇ ਸਾਡੇ MLA ਭੈਣ ਅਤੇ ਭਰਾ ਵਾ, ਜੇ ਉਹਨਾਂ ਦੇ ਸ਼ਾਨ ਦੇ ਖਿਲਾਫ਼ ਉਹਨਾਂ ਦਾ ਫੋਟੋ ਦਾ ਜਾਂ ਹੋਰ ਕਿਸੇ ਤਰੀਕੇ ਨਾਲ ਉਹਦਾ ਨਿਰਾਦਰ ਹੋਇਆ, ਮੈਂ ਉਹਦੇ ਲਈ ਆਪਣੇ ਸਾਰਿਆਂ ਵੱਲੋਂ ਮਾਫ਼ੀ ਮੰਗਦਾ ਵਾਂ। ਔਰ ਸਾਡੀ ਕੋਸ਼ਿਸ਼ ਇਹ ਹੋਊਗੀ ਕਿ ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲੀਏ। ਮੈਂ ਇੱਕ ਵਾਰੀ ਫਿਰ ਕਹੂੰਗਾ ਕਿ ਜੇ ਕਿਸੇ ਨੂੰ ਜੇ ਕੋਈ ਨਾਲ ਨਹੀਂ ਚੱਲਿਆ, ਜੇ ਤੁਹਾਨੂੰ ਲੱਗਦਾ ਵਾ ਕਿ ਉਹਨੂੰ ਮਨਾਉਣ ਦੀ ਲੋੜ ਹੈ, ਤਾਂ ਉਹਨਾਂ ਦੇ ਨਾਲ ਹਿੰਸਕ ਕਾਰਵਾਈ ਨਹੀਂ ਕਰਨੀ। ਉਹਨਾਂ ਨੂੰ ਆਪਾਂ ਸਮਝਾਈਏ, ਨਾਲ ਲੈ ਕੇ ਤੁਰੀਏ। ਆਫਟਰਆਲ ਕੋਈ ਹੋ ਸਕਦਾ ਵਾ ਕੋਈ ਮਤਭੇਦ ਹੋਵੇ ਜਾਂ ਉਹਨੂੰ ਗਲਤ ਫਹਿਮੀ ਹੋਵੇ, ਆਪਾਂ ਗਲਤ ਫਹਿਮੀ ਦੂਰ ਕਰੀਏ। ਆਪਾਂ ਕਿਹੜਾ ਇਹੋ ਜਿਹਾ ਕੋਈ ਕੰਮ ਕਰ ਰਹੇ, ਕੋਈ ਪਾਰਟੀ ਤੋੜ ਰਹੇ ਹਾਂ ਜਾਂ ਕੋਈ ਨੁਕਸਾਨ ਕਰ ਰਹੇ ਕਿਸੇ ਦਾ, ਬਿਲਕੁਲ ਨਹੀਂ। ਸੋ ਉਹਨਾਂ ਦੀ ਜੇ ਉਹਨਾਂ ਦੇ ਖਿਲਾਫ਼ ਤੁਸੀਂ ਕੁਝ ਕਹੋਗੇ, ਮੇਰੇ ਵਾਲੰਟੀਅਰ ਵੀਰੋ, ਜੇ ਇਹਨਾਂ ਦਾ ਨਿਰਾਦਰ ਕਰੋਗੇ ਤਾਂ ਅਸੀਂ ਸਮਝਾਂਗੇ ਤੁਸੀਂ ਸਾਡਾ ਨਿਰਾਦਰ ਕਰਦੇ ਜੀ। ਇਹ ਬਿਲਕੁਲ ਨਹੀਂ ਕਰਨਾ, ਇਹਦੇ ਨਾਲ ਤੁਸੀਂ ਸਾਨੂੰ ਕਮਜ਼ੋਰ ਕਰਦੇ ਜੇ, ਤੁਸੀਂ ਪਾਰਟੀ ਨੂੰ ਕਮਜ਼ੋਰ ਕਰਦੇ ਜੇ ਔਰ ਆਪਾਂ ਪੰਜਾਬ ਨੂੰ ਕਮਜ਼ੋਰ ਕਰਦੇ ਹਾਂ। ਸੋ ਇਹ ਮੇਰੀ ਅੱਜ ਹੱਥ ਬੰਨ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਗੁਜ਼ਾਰਿਸ਼ ਆ, ਇਕੱਠੇ ਹੋ ਕੇ ਆਪਾਂ ਅੱਗੇ ਵਧੀਏ ਔਰ ਇਕੱਠੇ ਹੋ ਕੇ ਜੇ ਵਧਾਂਗੇ ਤਾਂ ਕੋਈ ਦੁਨੀਆ ਦੀ ਤਾਕਤ ਜਿਹੜੀ ਆ ਆਪਾਂ ਨੂੰ ਅੱਗੇ ਵਧਣ ਤੋਂ, ਪਾਰਟੀ ਨੂੰ ਹੋਰ ਬਲ ਦੇਣ ਤੋਂ ਰੋਕ ਨਹੀਂ ਸਕਦੀ। ਬਹੁਤ ਧੰਨਵਾਦ।